ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਰਣਜੀਤ ਸਿੰਘ ਢਿੱਲੋਂ। ਤੁਸੀਂ ਦੇਖ ਰਹੇ ਹੋ ਸਾਡਾ ਯੂਟਿਊਬ ਚੈਨਲ, ਸਬਸਕ੍ਰਾਈਬ ਕਰੋ ਅਤੇ ਨਾਲ ਹੀ ਆਈਕੋਨ ਬੈਲ ਬਟਨ ਨੂੰ ਦਬਾਓ ਤਾਂ ਕਿ ਸਾਡੀਆਂ ਸਾਰੀਆਂ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਰਣਜੀਤ ਸਿੰਘ ਢਿੱਲੋਂ ਅਤੇ ਅਸੀਂ ਆਪਣੇ ਆਫਿਸ ਫੋਨ ਦੀ ਇੱਕ ਵਾਰੀ ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਵੱਲੋਂ ਨੀਟਾ ਇਟਾਲੀਅਨ ਡਰਾਈਵਿੰਗ ਲਾਇਸੈਂਸ ਵੱਲੋਂ ਸਾਰੀ ਇਟਲੀ ਦੇ ਵਿੱਚ ਜਿਹੜੀ ਬੀ ਲਾਇਸੈਂਸ ਦੀ ਕੋਚਿੰਗ ਕਰਵਾਈ ਜਾਂਦੀ ਆ, ਜੋ ਸਾਡੇ ਆਫਿਸ ਨੇ ਅਪ੍ਰੀਲੀਆ, ਰੋਮਾ, ਅੰਕੋਨਾ, ਨਾਪੋਲੀ ਅਤੇ ਇੱਥੇ ਲਤੀਨਾ। ਅਤੇ ਜਿਵੇਂ ਕਿ ਅਸੀਂ ਸਾਰਿਆਂ ਨੂੰ ਹਰ ਵਾਰੀ ਕਹਿੰਦੇ ਹਾਂ ਵੀ ਇਹ ਮੌਕਾ ਜਿਹੜਾ ਇਸ ਵੇਲੇ ਮਿਲ ਰਿਹਾ ਸਾਨੂੰ ਬੀ ਲਾਇਸੈਂਸ ਕਰਨ ਦਾ, ਇਹ ਖੋਣਾ ਨਹੀਂ ਚਾਹੀਦਾ ਹੈਗਾ। ਵੀ ਜਿਹੜੇ ਬੰਦੇ ਸੋਚਦੇ ਨੇ ਕਿ ਸਾਨੂੰ ਥੋੜ੍ਹੀ ਬੋਲੀ ਦੀ ਪ੍ਰੋਬਲਮ ਆ ਜਾਂ ਅਸੀਂ ਸਮਝ ਨਹੀਂ ਆਉਂਦੀ ਜਾਂ ਅਸੀਂ ਸਮਝ ਲਵਾਂਗੇ ਇਸ ਚੀਜ਼ ਨੂੰ, ਉਹਨਾਂ ਵਾਸਤੇ ਆ ਕਿ ਉਹਨਾਂ ਨੂੰ ਕੋਈ ਡਰ ਦੀ ਲੋੜ ਨਹੀਂ ਹੈਗੀ, ਕਿ ਟਰਾਈ ਕਰਨ ਕਰ ਸਕਦੇ ਆ, ਟਰਾਈ ਕਰਨ 'ਚ ਕੋਈ ਹਰਜ ਨਹੀਂ ਹੈਗਾ। ਅਤੇ ਅਸੀਂ ਤੁਹਾਡੇ ਨਾਲ ਆਪਣੇ ਕੋਰ ਸਟੂਡੈਂਟ ਦੇ ਨਾਲ ਮਿਲਾਂਗਾ, ਵਿਜੇ ਭਾਅ ਜੀ ਜਿਹੜੇ ਕਿ ਅੱਜ ਹੀ ਪਾਸ ਹੋਏ ਨੇ, ਆ ਉਹਨਾਂ ਦੀ ਫਾਈਲ ਆ। ਅਤੇ ਮਿਲੋ ਭਾਅ ਜੀ ਉਹਨਾਂ ਨੂੰ, ਵਿਜੇ ਪਾਲ ਭਾਅ ਜੀ। ਭਾਅ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅਤੇ ਅੱਜ ਤੁਸੀਂ ਪਾਸ ਹੋਏ, ਆਪਣਾ ਜਿਹੜਾ ਰਿਜ਼ਲਟ ਤੁਹਾਡਾ ਵਧੀਆ ਰਿਹਾ, ਕਿਵੇਂ ਦਾ ਫੀਲ ਹੋ ਰਿਹਾ ਜੀ ਤੁਹਾਨੂੰ? ਬਹੁਤ ਵਧੀਆ ਲੱਗ ਰਿਹਾ ਜੀ। ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਤੇ ਮੈਂ ਅੱਜ ਲਾਇਸੈਂਸ ਪਾਸ ਕੀਤਾ ਅਤੇ ਮੈਨੂੰ ਬਹੁਤ ਹੀ ਵਧੀਆ ਖੁਸ਼ੀ ਹੋ ਰਹੀ ਹੈ, ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਅਤੇ ਭਾਅ ਜੀ ਨੂੰ ਮੈਂ ਗੱਲ ਕਰਦਾ, ਇੱਕ ਮਤਲਬ ਅੱਖਾਂ ਵਿੱਚ ਇੰਨੀ ਖੁਸ਼ੀ ਖੁਸ਼ੀ ਨਾਲ ਹੰਝੂ ਆਉਣ ਵਾਲੀ ਗੱਲ ਹੋਈ। ਅਤੇ ਮੈਨੂੰ ਅੱਜ ਬਹੁਤ ਵਧੀਆ ਲੱਗ ਰਿਹਾ ਕਿ ਅੱਜ ਜਿਹੜੀ ਚੀਜ਼ ਇੰਪੋਸੀਬਲ ਸੀਗੀ ਮੇਰੇ ਲਈ ਕਿਸੇ ਟਾਈਮ, ਅੱਜ ਉਹ ਪੋਸੀਬਲ ਹੋਈ ਹੈ, ਤਾਂ ਭਾਅ ਜੀ ਦਾ ਕਰਕੇ ਅਤੇ ਇਸ ਆਫਿਸ ਦਾ ਕਰਕੇ ਅਤੇ ਜਿਹੜੀ ਇਹਨਾਂ ਦੀ ਟੀਮ ਵਰਕ ਬਹੁਤ ਵਧੀਆ ਉਹਦਾ ਕਰਕੇ ਮੈਂ ਅੱਜ ਇਹ ਲਾਇਸੈਂਸ ਪਾਸ ਕਰਨ ਵਿੱਚ ਸਫਲ ਹੋ ਚੁੱਕਿਆ। ਅਤੇ ਭਾਅ ਜੀ ਨੀਟ ਨੂੰ ਤੁਸੀਂ ਮਿਲੇ ਹੋਣੇ, ਪੜ੍ਹੇ ਉਹਨਾਂ ਕੋਲ, ਹਾਂਜੀ ਹਾਂਜੀ, ਕਿਵੇਂ ਦਾ ਲੱਗਾ? ਉਹਨਾਂ ਕੋਲੋਂ ਪੜ੍ਹੇ ਆ, ਬਹੁਤ ਹੀ ਵਧੀਆ ਅਤੇ ਹੈਲਪਫੁਲ ਇਨਸਾਨ ਨੇ। ਮਤਲਬ ਜੇ ਉਹਨਾਂ ਨੇ ਇੱਕ ਕਲਾਸ ਲਾਈ ਹੈ ਤਾਂ ਇਹ ਨਹੀਂ ਮੈਂ ਦੂਜੀ ਕਲਾਸ ਵਿੱਚ ਬੰਦਾ ਟਾਇਰਡ ਹੋ ਜਾਵੇ ਜਾਂ ਥੱਕ ਜਾਵੇ ਜਾਂ ਬੱਚੇ ਨੂੰ ਸਮਝਾਉਣ ਵਿੱਚ ਕੋਈ ਪ੍ਰੋਬਲਮ ਦੇਵੇ, ਬਿਲਕੁਲ ਵੀ ਇਹੋ ਜਿਹਾ ਨਹੀਂਗਾ। ਠੀਕ, ਇੱਕ ਵਾਰ ਪੁੱਛੋ ਤਾਂ ਸ਼ਾਇਦ ਉਹ ਆਪਣੇ ਵੱਲੋਂ 10 ਕਦਮ ਉਹ ਅੱਗੇ ਹੋ ਕੇ ਸਟੂਡੈਂਟ ਨਾਲ ਮਿਲਦੇ ਮਿਲਦੇ ਨੇ, ਅਤੇ ਬਹੁਤ ਹੀ ਵਧੀਆ ਯਾਨੀ ਕਿ ਉਹਨਾਂ ਦਾ ਐਕਸਪੀਰੀਅੰਸ ਆ ਪੜ੍ਹਾਉਣ ਦਾ ਅਤੇ ਸਾਰੇ ਸਟਾਫ ਦਾ, ਅਤੇ ਮੈਨੂੰ ਬਹੁਤ ਹੀ ਵਧੀਆ ਲੱਗਿਆ। ਅਤੇ ਮੈਂ ਕਹਿੰਦਾ ਵੀ ਇਸ ਮੌਕੇ ਤੋਂ ਕੋਈ ਵੀ ਆਪਣਾ ਇੰਡੀਅਨ ਭਾਈ ਭੈਣ ਵਾਂਝਾ ਨਾ ਰਹੇ, ਕਿਉਂਕਿ ਸਾਨੂੰ ਜ਼ਿਆਦਾਤਰ ਬੋਲੀ ਦੀ ਪ੍ਰੋਬਲਮ ਆਉਂਦੀ ਹੈ। ਇੰਡੀਆ ਤੋਂ ਆਉਂਦੇ ਅਸੀਂ ਕੰਮ 'ਤੇ ਲੱਗ ਜਾਂਦੇ ਹਾਂ, ਉਸ ਤੋਂ ਬਾਅਦ ਸਾਨੂੰ ਚਾਓ ਅਤੇ ਬੋਲਣਾ ਸਿਰਾ ਅਤੇ ਬੋਲਣ ਉੱਤੇ ਹੀ ਹੈ, ਇਸ ਤੋਂ ਬਾਅਦ ਸਾਨੂੰ ਕੁਛ ਨਹੀਂ ਆਉਂਦਾ। ਸਹੀ ਗੱਲ ਹੈ ਜੀ। ਅਸੀਂ ਜੇ ਇਹਨਾਂ ਚੀਜ਼ਾਂ ਦਾ ਗਿਆਨ ਲੈਣਾ, ਜੇ ਅਸੀਂ ਕੁਛ ਅਪਲਿਫਟ ਹੋਣਾ, ਜਿੱਦਾਂ ਸਾਡੀ ਲਾਇਸੈਂਸ ਨੂੰ ਇਹ ਸਾਡੀ ਪਹਿਲੀ ਲੋੜ ਹੈ ਜੇ ਅਸੀਂ ਇਟਲੀ 'ਚ ਆ ਗਏ ਹਾਂ, ਪਰ ਸਾਡੀ ਲੋੜ ਜੇ ਅੱਜ ਬੜੀ ਦੇਰ ਬਾਅਦ ਪੂਰੀ ਹੋ ਰਹੀ ਹੈ ਤਾਂ ਸਾਨੂੰ ਅੱਜ ਇਸ ਚੀਜ਼ ਦਾ ਪੂਰਾ ਪੂਰਾ ਫਾਇਦਾ ਲੈਣਾ ਚਾਹੀਦਾ ਅਤੇ ਭਾਅ ਜੀ ਹੁਣ ਨਾਲ ਕੰਟੈਕਟ ਕਰਨਾ ਚਾਹੀਦਾ। ਅਤੇ ਭਾਅ ਜੀ ਜਿਵੇਂ ਸਾਰੇ ਕਹਿੰਦੇ ਨੇ ਥੋੜ੍ਹਾ ਸਾਨੂੰ ਔਖਾ ਲੱਗਦਾ ਹੈ ਪੜ੍ਹਨ ਦੇ ਵਿੱਚ, ਆਪਾਂ ਹਰ ਵੀਡੀਓ 'ਚ ਇਹੀ ਕਹਿੰਦੇ ਵੀ ਤੁਸੀਂ ਕੋਸ਼ਿਸ਼ ਕਰੋ, 2-4 ਕਲਾਸਾਂ ਲਾਓ ਜਾਂ 2-4 ਵਾਰੀ ਤੁਸੀਂ ਸੁਣੋ, ਉਸ ਤੋਂ ਬਾਅਦ ਤਾਂ ਜਿਹੜਾ ਬੇਸ ਆਡੀਓ ਵੀ ਬਣਦਾ ਰਹਿੰਦਾ ਹੈ। ਹਾਂਜੀ ਹਾਂਜੀ, ਅੱਜ ਹੋਰ ਕੱਲ੍ਹ ਹੋਰ, ਕਿਉਂਕਿ ਜਿਹੜੇ ਸਟੂਡੈਂਟਸ ਇੱਥੇ ਸਕੂਲ ਵੀ ਜਾਂਦੇ ਨੇ ਉਹਨਾਂ ਨੂੰ ਵੀ ਉਹ ਵੀ ਫੇਲ ਹੋ ਜਾਂਦੇ ਨੇ। ਇਹ ਨਹੀਂ ਵੀ ਇੱਥੇ ਅਸੀਂ ਪੜ੍ਹੇ ਨਹੀਂ ਅਤੇ ਅਸੀਂ ਲਾਇਸੈਂਸ ਨਹੀਂ ਕਰ ਸਕਦੇ, ਜਿਹੜੇ ਆਪਾਂ ਇੰਡੀਅਨ ਇੰਡੀਆ ਪੜ੍ਹ ਕੇ ਆਉਂਦੇ ਹਾਂ, ਤੁਸੀਂ ਪੜ੍ਹੇ ਵਧੀਆ ਪੜ੍ਹੇ, ਤੁਸੀਂ ਕੁਆਲੀਫਿਕੇਸ਼ਨ ਕੀਤੀ ਆ, ਅਤੇ ਤੁਹਾਨੂੰ ਕੋਈ ਜ਼ਿਆਦਾ ਵੱਡੀ ਪ੍ਰੋਬਲਮ ਨਹੀਂ ਆਈ ਇੱਥੇ ਲਾਇਸੈਂਸ ਕਰਨ ਦੇ ਨਾਲ। ਅਤੇ ਚਲੋ ਅਸੀਂ ਵੀਰ ਹੋਣਾਂ ਨੂੰ ਫਿਰ ਵਧਾਈ ਦਿੰਦੇ ਹਾਂ, ਅਤੇ ਨਾਲੇ ਭਾਅ ਜੀ ਹੋਣਾਂ ਕਾਫੀ ਕੰਮ ਰਾਤ ਤੱਕ ਕੰਮ ਕਰਦੇ ਨੇ, ਕੋਈ 11-12 ਵਜੇ ਤੱਕ ਕੰਮ ਕਰਦੇ ਨੇ, ਅਤੇ ਭਾਅ ਜੀ ਹੋਣਾਂ ਨੇ ਕਾਫੀ ਜ਼ਿਆਦਾ ਸਾਡੀ ਜਿਹੜੀ ਵੈਬਸਾਈਟ ਦੀ ਹੈਲਪ ਲਈ, ਤੁਸੀਂ ਘਰੇ ਬੈਠ ਕੇ ਵੀ ਪੜ੍ਹਦੇ ਰਹੇ, ਹਾਂਜੀ, ਉਹਦੇ ਨਾਲ ਕਿੰਨਾ ਕੁ ਬੈਨੀਫਿਟ ਮਿਲਿਆ ਤੁਹਾਨੂੰ? ਅਸੀਂ ਜੇ ਸਾਡੇ ਕੋਲ ਟਾਈਮ ਘੱਟ ਹੈ ਤਾਂ ਅਸੀਂ ਮਤਲਬ ਬਲੂਟੂਥ ਵਗੈਰਾ ਕੰਮ 'ਚ ਲਗਾ ਕੇ, ਅਤੇ ਜਿੱਦਾਂ ਭਾਅ ਜੀ ਹੁਣਾਂ ਦੀ ਵੈਬਸਾਈਟ ਹੈ ਨੀਟਾ ਡਰਾਈਵਿੰਗ ਲਾਇਸੈਂਸ, ਅਸੀਂ ਉਸ ਤੋਂ ਕਾਫੀ ਮਦਦ ਲਈ, ਕਿਉਂਕਿ ਉਹਦੇ ਵਿੱਚ ਸਾਨੂੰ ਵੋਕੈਬਲਰੀ ਵੀ ਪੰਜਾਬੀ ਦੇ ਵਿੱਚ ਸਾਨੂੰ ਸਮਝਾਇਆ, ਅਰਥ ਕੀਤੇ ਸਮਝਾਏ ਹੋਏ, ਲਿਖੇ ਵੀ ਨੇ ਵਿੱਚ ਅਤੇ ਸਾਨੂੰ ਮਤਲਬ ਸਮਝਾਉਂਦੇ ਵੀ ਨੇ, ਅਤੇ ਬੜਾ ਸਲੋਲੀ ਮਤਲਬ ਬੜੀ ਹੌਲੀ ਹੌਲੀ ਮਤਲਬ ਬੋਲ ਕੇ ਯਾਨੀ ਇਕੱਲਾ ਇਕੱਲਾ ਸ਼ਬਦ ਪੰਜਾਬੀ ਦਾ ਸਮਝਾਇਆ ਜਾ ਰਿਹਾ, ਜਾਣੀ ਕਿ ਸਾਨੂੰ ਲਾਇਸੈਂਸ ਪੰਜਾਬੀ ਦੇ ਵਿੱਚ ਮਿਲ ਰਿਹਾ ਤਾਂ ਸਾਨੂੰ ਲੈ ਲੈਣਾ ਚਾਹੀਦਾ, ਅਤੇ ਮੈਨੂੰ ਉਸ ਤੋਂ ਬਹੁਤ ਜ਼ਿਆਦਾ ਮਦਦ ਮਿਲੀ ਹੈ। ਠੀਕ ਹੈ, ਅਤੇ ਅਸੀਂ ਸਾਰੇ ਇਟਲੀ 'ਚ ਜਿੰਨੇ ਵੀ ਸਾਡੇ ਪੰਜਾਬੀ ਭਰਾ ਰਹੇ ਨੇ, ਪੰਜਾਬੀ ਤੋਂ ਇਲਾਵਾ ਤਾਂ ਸਾਡੇ ਕੋਲ ਜਿਹੜੇ ਬੰਗਲਾਦੇਸ਼ੀ ਸਟੂਡੈਂਟ ਵੀ ਪੜ੍ਹ ਰਹੇ ਨੇ, ਕਲਾਸਾਂ ਵੀ ਲਾ ਰਹੇ ਨੇ, ਔਨਲਾਈਨ ਵੀ ਪੜ੍ਹ ਰਹੇ ਨੇ, ਅਤੇ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਕਿ ਤੁਸੀਂ ਜਿਹੜਾ ਤੁਹਾਨੂੰ ਇਹ ਮੌਕਾ ਮਿਲ ਰਿਹਾ ਬੀ ਲਾਇਸੈਂਸ ਕਰਨ ਦਾ, ਇਹਨੂੰ ਤੁਸੀਂ ਗੁਆਉਣਾ ਨਹੀਂ ਚਾਹੀਦਾ ਹੈਗਾ,
ਤੁਸੀਂ ਅਸੀਂ ਹਰ ਵੀਡੀਓ ਦੇ ਨਾਲ ਆਪਣੇ ਕੰਟੈਕਟ ਨੰਬਰਸ ਦਿੰਦੇ ਹਾਂ, ਤੁਸੀਂ ਕੰਟੈਕਟ ਕਰ ਸਕਦੇ ਹੋ ਸਾਡੇ ਕਿਸੇ ਵੀ ਨੰਬਰ 'ਤੇ। ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਇਟਲੀ ਬਾਰੇ, ਤਾਂ ਸਾਨੂੰ ਤੁਸੀਂ ਕਾਲ ਕਰ ਸਕਦੇ ਹੋ। ਅਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਇੱਕ ਵਾਰੀ ਫਿਰ, ਅਤੇ ਨੈਕਸਟ ਵੀਡੀਓ ਦੇ ਨਾਲ ਅਸੀਂ ਤੁਹਾਡੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਸਤਿ ਸ਼੍ਰੀ ਅਕਾਲ।